हे गाइस, गुड मॉर्निंग, वेलकम बैक। की हाल चाल? अज मेरा प्रोग्राम बड़ा मोहाली जाण दा, कुछ करके आवांगे। मतलब फन करके आऊंगा मैं। अज मेरा जी कर रहा, कई दिनों का ना मन या कर रहा, मैं कहा यार जाके आइए, फन करके आइए, पार्टी शार्टी करके आइए। बस ऐसे मतलब ना एक प्रोग्राम बड़ा मेरा रात को कोई 8-9 बजे उदे ही सोचने लग गए कल मैं की करना। कल मैं चल मोहाली जाके आना, चंडीगढ़ घूम के आने माड़ा जहा, गेड़ा गुड़ा मार के आने, उ मिल के आने कद यार दोस्त को, तो मोटरसाइकिल से चलिया नजारे लेंदे जावे। पहला वॉर्म अप ला जा थोड़ा समान होर लैके आना, माड़ा घरे फड़ा जाइए ना, सारिया चीज़ा पूरी कर दिए। तेरी भैया ते शाह वधिया कीता कम, रेता खिलार दिंदे आ कदम पए ने, कोई फिकर नहीं फाके नहीं। हाँ तू देख दिया, बस चल कुड़िया इन तेज सी ना, मैंने ओवरटेक करके गिया है, एन छू करके दंग गया। मैं उदो 80 ते सीगा, 80 तो ओवरटेक किया, नियारे ना जाना तो गाने लगे हुए। जलंधर वड़दे भीड़ शुरू, ये चैलेंज होंगे ने। पहला घरों निकल के अपना कपूरथला पार करो, फिर उदो बाद जलंधर पार करो। जिन्ना चिर तक जलंधर नहीं ना पार करते, मैं ऐ लग जाता मैं उदा भीड़ च ही फिरी जाना। जो कपूरथला एंटर किए जलंधर तक भीड़ च ही फिरी जाना, मैं फी यह जी फीलिंग ही आती है। इतने मोटरसाइकिल तो इस राह तो जाना ठीक आ, गड्डी तो करतारपुर वालों, क्योंकि मोटरसाइकिल का निकल नुकल जाता भीड़ भूड़ चो, गड्डी का जब पै जाता फिर। ओहो ओ बहुत अगे कूड़े वाला ट्रक जाता पाए, हाय बुरे ख्याल करते सह लेना औखा हो गया। कूड़े वाला ट्रक आया है तो कूड़ा है नहीं, इस स्मैल आती पी थी। हम दो लाइटा पैनिया, एक कपूरथला चौंक उत्थे टाइम लगता, एक कंपनी बाग को बहुत हेल्प मिल जाती है शीशा ने, पिछे मुड़ के देखना नहीं पता। एवं जो जवाक सी ना, असी साढ़े को स्कूटर आ जोड़ा वैसपा, वो मेरा उदों का ही मिला था, मैं उदो 10th क्लास च होना, वो 10th क्लास का ही पिछों का सारा को ला है, पिछों की मतलब जी ढो होंगी वह भी लाई आ, शीशा भी लाया होया है, वो मेरा 10th क्लास का लाया है, मतलब कि 2010 के 2010 का लाया है। उदो बाद कद लाया, फिर एक दिन मैं डैडी करके ला भी दिता, वो कहते हुण नहीं, उन्हें उदा ही रहन दे, फिर मैं लाया ही नहीं कदे है। उस बाद फिर स्पलेंडर लिया, वो शीशे नहीं लाए, भी संघ जी आती सी शीशे वाले मोटरसाइकिल घूमता, बड़े छोटे होंगे बड़ी छोटी छोटी चीज़ा आप कैच करते थे, भी आ भी नहीं करना मोटरसाइकिल, तो यह भी नहीं, वह टॉर नहीं बननी, फिर कदे टायर पवा लो पिछला चौड़ा, भी टायर पतला स्पलेंडर का है, हॉर्न छोटे ने, उड़ी उन्हू ना सिंगल टीटी आँदी, इन्हू तो हाले कंपनी वाले डबल आते हैं ना, उन्होंने सिंगल टीटी जी आँदी है, वो भी नहीं लाने, उन्होंने वड्डे हॉर्न लाने, मतलब पता ही है थोड़ा सब भी किदा सी छोटे होंगे हिसाब किताब। हूँ आप कोई चक्कर नहीं, हूँ जो दे कम कार्य पे उनकी बेफिक्री जी हुई है, दस भी जिदा हैगा उदा ही चला। कितने मैं शीशे ले ही नहीं, जो मोटरसाइकिल लिया ना वो बंदे को शीशे पे नहीं पाए थे, मैं ले नहीं वो, मैं कहा जी मैंने तो लोड़ नहीं हैगी, तो इन्ने साल बाद जाके हूँ याद आ गया भी शीशे ले लिए, वो हूँ लोड़ पैगी, मतलब वो भी तां भी अपना इत्थे चलान हो गया सीगा हमीरपुर हिमाचल, वो भी तां लाने पै गए, नहीं तो लाने फिर नहीं सी, मतलब इस चक्कर च नहीं सी लाने, भी वधिया नहीं लगते उ लैन खुणी भी छड्ड परे। आ ज्योति चौंक एडा
ਇਧਰ ਕੂੜਾ ਹੀ ਕੂੜਾ ਪਿਆ ਹੋਇਆ, ਇੰਨਾ ਮੁਸ਼ਕ ਆਉਂਦਾ ਨਾ ਇੱਥੇ, ਇੰਨਾ ਕੁ ਜਾ ਇੰਨੀ ਕੁ ਜ਼ਿਆਦਾ ਸਮੈਲ ਆਉਂਦੀ ਆ, ਬੁਰੇ ਹਾਲ ਕਰ ਦਿੰਦੇ ਆ। ਚੱਲ ਚੱਲ ਆਉਂਦੇ ਆਉਂਦੇ ਆਉਂਦੇ, ਜਲੰਧਰ 'ਚ ਰਹਿਣ ਵਾਲੇ ਲੋਕ ਇੱਦਾਂ ਦੇ ਹੀ ਹੁੰਦੇ ਨੇ, ਮਤਲਬ ਆਪਣੇ ਸ਼ਹਿਰ 'ਚ ਰਹਿਣ ਵਾਲੇ ਲੋਕ ਇੱਦਾਂ ਦੇ ਹੀ ਹੁੰਦੇ ਨੇ, ਉਹਨੂੰ ਕੋਈ ਪਰਵਾਹ ਨਹੀਂ, ਪਰ ਮੈਨੂੰ ਬਹੁਤ ਹੁੰਦੀ ਆ ਯਾਰ ਇਹ। ਸਾਡੇ ਸ਼ਹਿਰ 'ਚ ਤਾਂ ਵੈਸੇ ਲੈਟ ਹੈ ਨਹੀਂ ਕੋਈ, ਪਰ ਜਿੰਨਾ ਚਿਰ ਮੈਂ ਚੰਡੀਗੜ੍ਹ ਰਿਹਾ ਉੱਥੇ ਲਾਈਟਾਂ ਦੀ ਪਰਵਾਹ ਤਾਂ ਮੈਂ ਉੱਥੇ ਵੀ ਨਹੀਂ ਕੀਤੀ, ਦਿਨੇ ਕੀ ਰਾਤ ਨੂੰ ਕੀ, ਮੈਂ ਉੱਥੇ ਕੱਢ ਹੀ ਦਿੰਦਾ ਹੁੰਦਾ ਸੀ ਲਾਲ ਬੱਤੀ 'ਚ ਵੀ, ਪਰ ਅੱਜ ਤੱਕ ਇਹਨੇ ਫੜਿਆ ਨਹੀਂ। ਬੰਦ ਜਮਾਂ ਹੀ ਬੰਦ, ਪਿਛਲੇ ਸਾਲ 6 ਤਰੀਕ ਨੂੰ ਇੱਥੇ ਰਿਸੈਪਸ਼ਨ ਪਾਰਟੀ 'ਤੇ ਆਇਆ ਸੀ। ਆ ਗਈ ਭੀੜ ਫੇਰ, ਅੱਜ ਆਪਾਂ ਹੈਲਮੈਟ ਨਹੀਂ ਪਾਇਆ, ਅੱਜ ਪੱਗ ਬੰਨੀ ਹੋਈ ਆ, ਕਿਉਂਕਿ ਮੈਂ ਜਾਣਾ ਸੀਗਾ ਇੱਕ ਬੜੀ ਹੀ ਘੈਂਟ ਜਗ੍ਹਾ 'ਤੇ, ਤੁਹਾਨੂੰ ਦੱਸਦਾ ਜਾ ਕੇ, ਫਿਰ ਹੈਲਮੈਟ ਪਾ ਕੇ ਆਉਂਦਾ, ਫਿਰ ਉੱਥੇ ਪੱਗ ਤਾਂ ਬੰਨਣੀ ਹੋਣੀ ਸੀ। ਮੇਲਾ ਲੱਗਿਆ ਹੋਇਆ ਓਏ, ਇਹ ਹੈਗਾ ਬੰਗਾ, ਉਹ ਬੱਲੇ ਦਿਖਦਾ ਇੱਦਾਂ ਇੱਦਾਂ ਦਿਖਦਾ, ਊਂਟ ਵੀ ਖੜ੍ਹੇ ਨੇ, ਮੇਲਾ ਝੂਲੇ, ਰੋਪੜ ਦੇ ਪਹਾੜ ਸ਼ੁਰੂ ਹੋ ਗਏ, ਇੰਨੇ ਕੀ ਨੇ ਪਰ। ਇੱਥੇ ਹੋਣਾ ਹਰਾ ਹਰਾ ਪਾਣੀ, ਦੇਖਣਾ ਨਹੀਂ ਆਹ, ਇੱਧਰੋਂ ਨਹੀਂ ਦੇਖਣਾ, ਇੱਧਰੋਂ ਪਿੱਛੇ ਹੋ ਜਾਂਦਾ ਨਾ, ਦਿਖਦਾ ਨਹੀਂ ਚੰਗੀ ਤਰ੍ਹਾਂ। ਬਹੁਤ ਆਉਣਾ ਜਾਣਾ ਕੀਤਾ ਇਸ ਬੱਸ 'ਚ, ਮਤਲਬ ਸਰਕਾਰੀ ਬੱਸ 'ਚ ਚੰਡੀਗੜ੍ਹ। ਸੌ ਕਿਲੋਮੀਟਰ ਦੇ ਅੰਦਰ ਅੰਦਰ ਇਹ ਤੀਜਾ ਟੋਲ ਆ, 200 ਰੁਪਈਆ ਤਾਂ 220 ਰੁਪਏ ਲੱਗ ਜਾਂਦੇ, ਮਤਲਬ 3 ਟੋਲਾਂ 'ਤੇ, 3 ਟੋਲ ਮਿਲਾ ਕੇ, ਅਤੇ ਇਹਦਾ ਰਾਹ ਦੇਖ ਲਓ ਕਿੱਧਰ ਨੂੰ ਜਾ ਕੇ ਆ। ਇਹ ਹੈਗਾ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ, ਇਹ ਬਹੁਤ ਲੋਕ ਆਉਂਦੇ ਨੇ ਇੱਥੇ, ਬਹੁਤ ਪ੍ਰੋਗਰਾਮ ਹੋਣਾ ਕੋਈ, ਅੱਜ ਕਿੰਨੀ ਭੀੜ ਆ। ਕੋਈ ਵੀ ਸਰਕਾਰੀ ਬੱਸ ਆ, ਏਸੀ ਬੱਸ ਆ, ਇੱਥੇ ਡਰਾਈਵਰ ਖੜਾ ਕੇ 2 ਮਿੰਟ ਮੱਥਾ ਟੇਕ ਕੇ ਜ਼ਰੂਰ ਜਾਂਦੇ ਨੇ, ਮਤਲਬ ਜਿੰਨੀ ਵਾਰ ਮੈਂ ਜਿਹੜੀ ਜਿਹੜੀ ਬੱਸ 'ਚ ਆਇਆ, ਉਹ ਮਤਲਬ ਕਿ ਉਹ ਸਾਰੇ ਰੋਕਦੇ ਰਹੇ ਆ ਹੁਣ ਤੱਕ, ਬਾਕੀ ਪਤਾ ਨਹੀਂ, ਅਤੇ ਆਹ ਜਗ੍ਹਾ ਮੈਨੂੰ ਕਦੇ ਭੁੱਲਣੀ ਨਹੀਂ। ਹੋ ਹੋ ਹੋ, ਤਕਰੀਬਨ 2.5-3 ਘੰਟੇ ਬਾਅਦ ਆਪਾਂ ਮੋਹਾਲੀ ਪਹੁੰਚ ਗਏ। ਰਾਸਤੇ 'ਚ ਨਾ ਰੋਪੜ ਰੋਪੜ ਨਿਕਲ ਕੇ ਥੋੜ੍ਹਾ ਜਿਹਾ, ਜਿੱਥੇ KFC ਸੀ ਨਾ, KFC ਦੇ ਕੋਲ ਇੱਕੋ ਦਮ ਬੰਦਾ ਐਂ ਆ ਗਿਆ, ਮੌਸਮ ਬ੍ਰੇਕ ਲਾਈ ਪੂਰੀ ਜ਼ਬਰਦਸਤ ਬ੍ਰੇਕ, ਪਰ ਵਿੱਚ ਨਹੀਂ ਵੱਜਿਆ, ਗੁੱਸਾ ਤਾਂ ਬਹੁਤ ਆਇਆ ਸੀਗਾ, ਪਰ ਉਹ ਵੀ ਮੋਟਰਸਾਈਕਲ 'ਤੇ ਸੀਗਾ, ਉਹ ਸੜਕ ਟੱਪ ਕੇ ਪਿੱਛੇ ਨੂੰ ਚਲੇ ਗਿਆ। ਮੌਸਮ ਮਤਲਬ ਕਹਿ ਲਓ 4-5 ਸੈਕਿੰਡ ਹੋਰ ਹੁੰਦੇ ਉਹ 'ਚ ਵੱਜਣਾ ਸੀਗਾ, ਇੰਨਾ ਔਖਾ ਕੰਮ ਹੋਇਆ। ਅੱਛਾ ਜੀ, ਇਹ ਕੰਮ ਹੋਣ ਲੱਗ ਗਿਆ ਮੇਰੇ ਟਾਈਮ ਪਾਸ ਦਾ ਘਰ VR ਪੰਜਾਬ, ਉਹ ਸਾਡੇ ਫਲੈਟ ਸੀ ਉਹ ਵਾਲੇ, ਹਾਂ VR ਪੰਜਾਬ, ਜਦੋਂ ਦਿਲ ਨਾ ਲੱਗਣਾ ਜਾਂ ਕੁਛ ਹੋਰ, ਤੁਰ ਕੇ ਉੱਥੇ ਚੱਲ ਜਾਣਾ, ਤੁਰ ਕੇ ਜਾਂ ਮੋਟਰਸਾਈਕਲ 'ਤੇ, ਉਹਦੇ ਪਿੱਛੇ ਪਿੱਛੇ ਨਾ ਰਾਹ ਨਿਕਲ ਜਾਂਦਾ। ਦੋ ਮਿੰਟ ਖੜੀਏ, ਪਹੁੰਚ ਕੇ ਆਪਾਂ ਆਪਣੀ ਮੰਜ਼ਿਲ 'ਤੇ, ਹੁਣ ਇਹਨਾਂ 'ਚੋਂ ਸਾਲਾ ਬੜਾ ਚੱਕਰ ਆ, ਟਾਵਰ D3 ਆ, ਹੁਣ ਮੈਨੂੰ ਭੁੱਲ ਹੀ ਗਿਆ ਯਾਰ, ਉੱਥੇ ਤਾਂ ਗਿਆ ਮੈਂ, ਬੈਲ ਮਾਰ ਮਾਰ ਥੱਕ ਗਿਆ, ਮੇਲਾ ਤਾਂ ਸੁੱਤਾ ਪਿਆ, ਉਹਦਾ ਫੋਨ ਵੀ ਬੰਦ ਆਈ ਜਾਂਦਾ, ਸਾਰਾ ਮੋਹਾਲੀ ਰਹਿੰਦਾ ਇੱਥੋਂ। ਆਹ ਬਿਲਡਿੰਗ ਨਵੀਂ ਬਣੀ ਆ, ਇਹ ਆਪਾਂ ਹੈਗੇ ਆ 16ਵੇਂ ਫਲੋਰ 'ਤੇ, ਆਵੇ ਜ਼ਿਆਦਾ ਨੇੜੇ ਨਹੀਂ ਆਉਣਾ, ਡਰ ਹੀ ਲੱਗਦਾ ਭਰਾਵਾ, ਜ਼ਮੀਨ ਥੱਲੇ ਖਿੱਚ ਲੈਂਦੀ ਆ ਸਾਰਾ ਕੁਝ।
ਉੱਠ ਜਾਓ ਓਏ ਉੱਠ ਜਾਓ ਮੈਨੂੰ ਲੱਗਿਆ ਸੀਗਾ ਬੈਲ ਨਹੀਂ ਚੱਲਦੀ ਆ ਬੈਲ ਨਹੀਂ ਚੱਲਦੀ ਮੈਂ ਕਿਹਾ ਕੋਈ ਕੁੰਡਾ ਖੜਕਾਈ ਜਾਂਦਾ ਮੈਂ ਕਿਹਾ ਬੁਲਾ ਲੈ ਉੱਠ ਰਿਹਾ ਲੋ ਜੀ ਬਹੁਤ ਹੀ ਵੇਟ ਕਰਨ ਤੋਂ ਬਾਅਦ ਆਪਾਂ ਫਲੈਟ 'ਚ ਪਹੁੰਚ ਗਏ ਹੁਣ ਦਿਖਾਉਣਾ ਤੁਹਾਨੂੰ ਬਾਹਰ ਦਾ ਨਜ਼ਾਰਾ ਇਹ ਸਾਰੀ ਜਗ੍ਹਾ ਆਪਣੀ ਹੋਈ ਹੈ ਨਜ਼ਾਰੇ ਲਵਾਂਗੇ ਬੈਠਾਂਗੇ ਕਦੇ ਕਿਉਂ ਸਿਰੇ ਆ ਨਾ ਗੱਲਬਾਤ ਆਹ ਜਿਹੜੀ ਜਗ੍ਹਾ ਨਾ ਜਿੱਥੇ ਆਹ ਮਤਲਬ ਦਿਖ ਰਿਹਾ ਸਾਰਾ ਇੱਥੇ ਨਾ ਖੰਡਰ ਜਿਹੇ ਹੁੰਦੇ ਸੀ ਪੁਰਾਣੇ ਮਕਾਨ ਕੱਚੇ ਜਿਹੇ ਬਣੇ ਸੀਗੇ ਕੱਚੇ ਮਤਲਬ ਇੱਦਾਂ ਨਹੀਂ ਮਿੱਟੀ ਦੇ ਨਹੀਂ ਸੀਗੇ ਮਤਲਬ ਸੀਗੇ ਥੋੜ੍ਹੇ ਪੁਰਾਣੇ ਜਿਹੇ ਬਣੇ ਹੋਏ ਅਤੇ ਇੱਥੇ ਅਸੀਂ ਗਾਣਾ ਸ਼ੂਟ ਕੀਤਾ ਸੀ ਉਦੋਂ ਇੰਨਾ ਵਧੀਆ ਲੋਕੇਸ਼ਨ ਬੜੀ ਸੋਹਣੀ ਬਣਦੀ ਸੀ ਇੱਥੇ ਸਾਰਾ ਟਾਟੂ ਦਿੱਤਾ ਇਹਨਾਂ ਨੇ ਸਾਰਾ ਏਰੀਆ ਬਣ ਜਾਣਾ ਸਾਰਾ ਘਰ ਹੀ ਘਰ ਬਣ ਜਾਣੇ ਨੇ ਇੱਥੇ ਅੱਧੇ ਤਾਂ ਉੱਧਰ ਤਾਂ ਬਣ ਵੀ ਗਏ ਇੱਧਰ ਬਿਲਡਿੰਗਾਂ ਮੈਨੂੰ ਲੱਗਦਾ ਸ਼ੁਰੂ ਹੈ ਬਣਨੀਆਂ ਡਿਵੈਲਪ ਹੋ ਜਾਣਾ ਸਾਰਾ ਏਰੀਆ ਕਿਆ ਸਕਾਈ ਹੋ ਗਿਆ ਮੈਨ ਕਿਆ ਸਕਾਈ ਹੋ ਗਿਆ ਉਹਦੇ ਸਾਹਮਣੇ ਸਿਰਫ ਇਹੀ ਨਜ਼ਾਰੇ ਨੇ ਉਹਦੇ ਪਲੇਨ ਜਾ ਰਿਹਾ ਇੱਕ ਇੱਧਰੋਂ ਪਤਾ ਨਹੀਂ ਇਹ ਤਾਂ ਮੈਂ ਪਹਿਲੀ ਵਾਰ ਦੇਖਿਆ ਵੈਸੇ ਉੱਤਰਦੇ ਸਾਰੇ ਉੱਧਰਲੇ ਪਾਸਿਓ ਆ ਅਤੇ ਅਸੀਂ ਇਹਦੇ ਰੀਲ ਸ਼ੂਟ ਕਰ ਰਹੇ ਸੀ ਕੈਮਰੇ ਨਾਲ ਬੜੀ ਵਧੀਆ ਬਣੀ ਆ ਅਤੇ ਤੁਸੀਂ ਸਾਰੇ ਜਣੇ ਦੇਖਿਓ ਜਾ ਕੇ ਮੇਰੇ ਇੰਸਟਾਗ੍ਰਾਮ ਅਕਾਊਂਟ 'ਤੇ ਆਈ ਡੀ ਮੈਂਸ਼ਨ ਕੀਤੀ ਹੋਇਆ ਡਿਸਕ੍ਰਿਪਸ਼ਨ ਦੇ ਵਿੱਚ ਦੇਖ ਲਿਓ ਬਹੁਤ ਘੈਂਟ ਬਣੀ ਆ ਜਦੋਂ ਕੋਈ ਬੰਦਾ ਕੈਮਰਾਮੈਨ ਆ ਜਾਂਦਾ ਨਾ ਵਧੀਆ ਵੀ ਹਾਂ ਇਹਨੂੰ ਪਤਾ ਵੀ ਕੈਮਰਾ ਆਉਣਾ ਚਲਾਉਣਾ ਸਾਰਾ ਕੁਝ ਕ੍ਰੀਏਟੀਵਿਟੀ ਕਰ ਲੈਂਦਾ ਫਿਰ ਉਹ ਚੀਜ਼ ਜ਼ਿਆਦਾ ਗੁੱਡ ਬਣ ਜਾਂਦੀ ਹੈ ਹੈ ਨਾ ਹੁਣ ਉਹ ਬਾਈ ਵੀ ਕੈਮਰਾ ਚਲਾਉਂਦਾ ਆਪਾਂ ਵੀ ਕੈਮਰਾ ਚਲਾ ਲੈਂਦਾ ਫਿਰ ਰੀਲਾਂ ਤਾਂ ਵਧੀਆ ਬਣਨੀ ਹੀ ਸੀ ਨਾ ਹੁਣ ਜੇ ਕਿਸੇ ਅਣਜਾਣ ਬੰਦੇ ਨੂੰ ਦੇ ਦਈਏ ਕੈਮਰਾ ਵੈਸੇ ਤਾਂ ਸਾਰੇ ਫੋਨ 'ਤੇ ਬਣਾ ਦਿੰਦੇ ਨੇ ਫੋਨ 'ਤੇ ਸੌਖਾ ਕੰਮ ਕੈਮਰੇ 'ਤੇ ਬਣਾਉਣੀ ਥੋੜ੍ਹੀ ਔਖੀ ਆ ਅਤੇ ਕੈਮਰੇ ਵਾਲੀ ਗੱਲਬਾਤ ਫੋਨ ਨਾਲ ਨਹੀਂ ਨਾ ਬਣਦੀ ਹੁਣ ਤੁਸੀਂ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਚਲੀਏ ਚਲੋ ਇੱਥੋਂ ਨਜ਼ਾਰਾ ਵੈਸੇ ਵਧੀਆ ਦਿਖਦਾ ਪੂਰਾ ਪੂਰਾ ਘੈਂਟ ਨਜ਼ਾਰਾ ਦਿਖਦਾ ਇੱਥੋਂ ਇਹ ਕਿਉਂ ਬਾਬਲੇ ਆ ਗਿਆ ਫਿਰ ਚਲੀਏ ਬਸ ਛੋਟੂ ਕਿਵੇਂ ਆ ਕੀ ਲੈਣਾ ਹੈ ਨਹੀਂ ਮੇਰੇ ਕੋਲ ਕੁਛ ਇਹਨਾਂ ਨੂੰ ਸਪੈਸ਼ਲ ਚੀਜ਼ਾਂ ਪੈਂਦੀਆਂ ਨੇ ਇੱਥੇ ਚੱਲੇ ਆ ਅਸੀਂ ਉਹ ਅਸੀਂ ਜਾ ਰਹੇ ਆ ਪੱਤੇ ਹੈ ਨਹੀਂ ਕੁਛ ਹੈ ਨਹੀਂ ਹੈ ਨਹੀਂ ਫਿਰ ਬਾਈ ਇਹਨਾਂ ਨੂੰ ਚਲਾ ਓਏ ਇਧਰ ਆ ਇਧਰ ਆ ਚੂਚੂ ਅੰਕਲ ਕੋਲੇ ਜਾ ਚੂਚੂ ਚੂਚੂ ਲਾ ਫੋਨ ਨਹੀਂ ਅੰਕਲ ਨਹੀਂ ਆਇਆ ਮੈਂ ਬਹੁਤ ਛੋਟਾ ਯਾਰ